ਸਤਿ ਸ਼੍ਰੀ ਅਕਾਲ ਜੀ ਸਾਡੇ ਚੈਨਲ ਪੰਜਾਬੀ ਡੋਟ ਕੇ ਤੇ ਉਪਾ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਐਕੁਏਰੀਅਨਸ ਯਾਨੀ ਕਿ ਕੁੰਭ ਰਾਸ਼ੀ ਵਾਲਿਆਂ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਸਾਲ 2024 ਖਤਮ ਹੋਣ ਵਾਲਾ ਹੈ, ਮਾਤਰ 2 ਮਹੀਨੇ ਨਵੰਬਰ ਤੇ ਦਿਸੰਬਰ ਹੀ ਬੱਚੇ ਹਨ ਤੇ ਕੁੰਭ ਰਾਸ਼ੀ ਵਾਲਿਆਂ ਦਾ ਨਵੰਬਰ ਤੇ ਦਿਸੰਬਰ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਨਾਲ ਦੀ ਨਾਲ 2025 ਨਵਾਂ ਸਾਲ ਜੋ ਸ਼ੁਰੂ ਹੋਏਗਾ, ਜਿਸ ਦੇ ਵਿੱਚ ਸ਼ਨੀ ਦੀ ਸਾੜ ਸਤੀ ਦਾ ਤੀਸਰਾ ਚਰਨ ਕੁੰਭ ਰਾਸ਼ੀ ਵਾਲਿਆਂ ਵਾਸਤੇ ਸ਼ੁਰੂ ਹੋ ਜਾਏਗਾ ਤੇ ਉਹ ਤੀਸਰਾ ਚਰਨ ਤੁਹਾਨੂੰ ਕੀ ਕੁਝ ਦੇ ਕੇ ਜਾਏਗਾ, ਕੀ ਲਾਭ ਕਰਾ ਕੇ ਜਾਏਗਾ, ਕਿਹੜੀਆਂ ਸਾਵਧਾਨੀਆਂ ਤੁਸੀਂ ਵਰਤਣੀਆਂ ਹਨ, ਨਾਲ ਦੇ ਨਾਲ ਘਰ ਬੈਠੇ ਤੁਸੀਂ ਪਤਾ ਕਰ ਸਕਦੇ ਹੋ, ਕਿਉਂਕਿ ਦੇਖੋ ਕੁੰਭ ਰਾਸ਼ੀ ਵਾਲੇ ਕਰੋੜਾਂ ਲੋਕ ਹਨ, ਠੀਕ ਹੈ। ਉਹਨਾਂ ਦੇ ਵਿੱਚੋਂ ਹਰ ਕਿਸੇ ਨੂੰ ਸ਼ਨੀ ਦੀ ਸਾਰਸਤੀ ਦਾ ਤੀਸਰਾ ਚਰਨ ਵੈਸੇ ਤਾਂ ਲਾਭ ਹੀ ਦੇ ਕੇ ਜਾਂਦਾ ਹੈ, ਪਰ ਕੁਝ ਲੋਕ ਐਸੇ ਹੋਣਗੇ ਜਿਨ੍ਹਾਂ ਨੂੰ ਉਹ ਲਾਭ ਸ਼ਾਇਦ ਨਹੀਂ ਮਿਲੇਗਾ। ਉਹ ਤੁਸੀਂ ਘਰ ਬੈਠੇ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ। ਤੇ ਚਲੋ ਜੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੇ ਕਿ ਨਵੰਬਰ ਤੇ ਦਿਸੰਬਰ ਦਾ ਮਹੀਨਾ ਕੁੰਭ ਰਾਸ਼ੀ ਵਾਲਿਆਂ ਦਾ ਕਿਸ ਤਰ੍ਹਾਂ ਦਾ ਰਹੇਗਾ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਸੀਂ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਦੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁੰਭ ਰਾਸ਼ੀ ਦੇ ਸਵਾਮੀ ਸ਼ਨੀ ਮਹਾਰਾਜ ਹਨ ਜੋ ਕਿ ਇਸ ਵੇਲੇ ਵਕਰੀ ਚੱਲ ਰਹੇ ਹਨ, ਤਾਂ ਤੁਹਾਨੂੰ ਕੀ ਹੋ ਰਿਹਾ ਤੁਹਾਡੇ ਨਾਲ, ਸਿਹਤ ਸੰਬੰਧੀ ਤੁਹਾਨੂੰ ਪਰੇਸ਼ਾਨੀਆਂ ਆ ਰਹੀਆਂ ਹਨ, ਠੀਕ ਹੈ। ਜਿੰਨੀ ਇਨਕਮ ਨਹੀਂ ਹੈ ਉਸ ਤੋਂ ਜ਼ਿਆਦਾ ਖਰਚੇ ਹੋ ਰਹੇ ਹਨ, ਜੋਬ ਕਰੀਅਰ ਵਿੱਚ ਪਰੇਸ਼ਾਨੀ ਆ ਰਹੀ ਹੈ, ਹੌਸਪੀਟਲ ਦੇ ਚੱਕਰ ਤੇ ਚੱਕਰ ਲੱਗਦੇ ਹਨ, ਇੱਕ ਰੋਗ ਖਤਮ ਨਹੀਂ ਹੁੰਦਾ ਦੂਸਰਾ ਰੋਗ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਕੁੰਭ ਰਾਸ਼ੀ ਵਾਲਿਆਂ ਨੂੰ ਝੇਲਣੀਆਂ ਪੈ ਰਹੀਆਂ ਹਨ ਇਸ ਵੇਲੇ। ਪਰ ਬੜੀ ਹੀ ਜਲਦੀ ਯਾਨੀ ਕਿ 15 ਨਵੰਬਰ ਨੂੰ ਜੋ ਸ਼ਨੀ ਮਹਾਰਾਜ ਹਨ ਮਾਰਗੀ ਹੋਣ ਵਾਲੇ ਹਨ, ਤੇ ਤੁਸੀਂ ਨੋਟਿਸ ਕਰੋਗੇ 15 ਨਵੰਬਰ ਤੋਂ ਬਾਅਦ ਤੁਸੀਂ ਗੌਰ ਕਰਨਾ ਕਿ ਜਿਸ ਤਰ੍ਹਾਂ ਹੀ ਸ਼ਨੀ ਦੇਵ ਮਹਾਰਾਜ ਮਾਰਗੀ ਹੋਣਗੇ ਤਾਂ ਉਹ ਹੌਲੀ ਹੌਲੀ ਮੂਵ ਕਰਨਾ ਸ਼ੁਰੂ ਕਰ ਦੇਣਗੇ। ਕਿਹੜੀ ਰਾਸ਼ੀ ਵੱਲ? ਮੀਨ ਰਾਸ਼ੀ ਵੱਲ ਅੱਗੇ ਜਾਣਾ ਸ਼ੁਰੂ ਕਰ ਦੇਣਗੇ। ਜਿਸ ਤਰ੍ਹਾਂ ਹੀ ਉਹ ਮੂਵਮੈਂਟ ਸ਼ੁਰੂ ਹੋਏਗਾ ਨਾ, ਤਾਂ ਤੁਸੀਂ ਦੇਖੋਗੇ ਜੋ ਮਾਰਚ ਵਿੱਚ 29 ਮਾਰਚ ਨੂੰ ਸ਼ਨੀ ਮਹਾਰਾਜ ਟ੍ਰਾਂਜ਼ਿਟ ਕਰਨ ਵਾਲੇ ਹਨ, ਉਸ ਦਾ ਅਸਰ ਤੁਹਾਨੂੰ 15 ਨਵੰਬਰ ਤੋਂ ਹੀ ਥੋੜਾ ਥੋੜਾ ਦਿਖਣਾ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਸਿਹਤ ਦੀ ਦ੍ਰਿਸ਼ਟੀ ਨਾਲ ਜੇ ਅਸੀਂ ਦੇਖੀਏ ਤਾਂ ਤੁਹਾਡੀ ਸਿਹਤ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ, ਸ਼ਨੀ ਮਹਾਰਾਜ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਦੇਣ ਵਾਲੇ। ਹਾਂ, ਥੋੜੀ ਬਹੁਤ ਪਰੇਸ਼ਾਨੀ ਆ ਸਕਦੀ ਹੈ ਜਿਹੜੀ ਕਿ ਕਿਊਰੇਬਲ ਹੈ, ਠੀਕ ਹੈ। ਥੋੜੀ ਬਹੁਤ ਪਰੇਸ਼ਾਨੀ ਜਿਸ ਦਾ ਪਰੇਸ਼ਾਨੀ ਹੁਣ ਇਸ ਵੇਲੇ ਚੱਲਦੀ ਨਾ ਕੁੰਭ ਰਾਸ਼ੀ ਵਾਲਿਆਂ ਨੂੰ ਸਿਹਤ ਦੀ ਕਿ ਇੱਕ ਰੋਗ ਖਤਮ ਹੁੰਦਾ ਦੂਸਰਾ ਸ਼ੁਰੂ ਹੋ ਜਾਂਦਾ ਹੈ, ਉਸ ਤਰ੍ਹਾਂ ਦੀ ਨਹੀਂ। ਸਿਹਤ ਵਾਸਤੇ ਹੁਣ ਤੁਹਾਡਾ 15 ਨਵੰਬਰ ਤੋਂ ਸਮਾਂ ਅੱਛਾ ਰਹੇਗਾ। ਛੋਟੀ ਮੋਟੀ ਜੋ ਪਰੇਸ਼ਾਨੀ ਆਏਗੀ ਜੋ ਕਿ ਠੀਕ ਹੋ ਜਾਏਗੀ, ਕੋਈ ਵਾਇਰਲ ਬੁਖਾਰ ਹੋ ਗਿਆ, ਗੋਲੀ ਖਾਧੀ, ਪੈਰਾਸੀਟਾਮੋਲ ਖਾਧੀ, ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ ਰਹਿ ਸਕਦੀਆਂ ਹਨ ਜੋ ਕਿ ਕਿਊਰੇਬਲ ਹਨ, ਠੀਕ ਹੋ ਜਾਣਗੀਆਂ। ਬਾਕੀ ਸਿਹਤ ਵਾਸਤੇ ਇਹ ਸਮਾਂ ਤੁਹਾਡਾ ਅੱਛਾ ਰਹੇਗਾ। ਹੁਣ ਜੇ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਦੇ ਸਵਾਮੀ ਗੁਰੂ ਹਨ ਤੇ ਗੁਰੂ ਤੁਹਾਡੇ ਪੈਸਿਆਂ ਦੀ ਸਥਿਤੀ ਨੂੰ ਅੱਛਾ ਬਣਾ ਰਹੇ ਹਨ। ਮਤਲਬ ਜੋ ਪੈਸਿਆਂ ਦੀ ਕੋਈ ਵੀ ਪ੍ਰੋਬਲਮ ਤੁਹਾਨੂੰ ਇੱਥੇ ਨਹੀਂ ਆਉਣ ਵਾਲੀ ਹੈ। ਨਾਲ ਦੇ ਨਾਲ ਰਾਹੂ ਵੀ ਤੁਹਾਡੇ ਧਨ ਭਾਵ ਵਿੱਚ ਬੈਠੇ ਹਨ, ਤਾਂ ਰਾਹੂ ਵੀ ਧਨ ਲਾਭ ਤੁਹਾਨੂੰ ਅੱਛਾ ਦੇਣਗੇ। ਪਰ ਸਿਰਫ ਔਰ ਸਿਰਫ ਤੁਸੀਂ ਇੱਥੇ ਧਿਆਨ ਰੱਖਣਾ ਹੈ ਕਿ ਰਾਹੂ ਤੁਹਾਡੀ ਬੋਲੀ ਨੂੰ ਥੋੜਾ ਜਿਹਾ ਅਗਰੈਸਿਵ ਕਰ ਦਿੰਦੇ ਹਨ, ਠੀਕ ਹੈ। ਆਪਣੇ ਗੁੱਸੇ ਤੇ ਥੋੜਾ ਤੁਸੀਂ ਕੰਟਰੋਲ ਰੱਖਣਾ ਹੈ, ਆਪਣੇ ਰਿਸ਼ਤਿਆਂ ਨੂੰ ਬਚਾਉਣਾ ਹੈ, ਕਿਉਂਕਿ ਗੁੱਸੇ ਦੇ ਨਾਲ ਤੁਸੀਂ ਇੱਥੇ ਕੁਝ ਕੰਮ ਗਲਤ ਕਰ ਸਕਦੇ ਹੋ, ਕਿਉਂਕਿ ਰਾਹੂ ਤੁਹਾਡੇ ਧਨ ਭਾਵ ਚ ਬੈਠੇ ਹਨ। ਬਾਕੀ ਰਾਹੂ ਤੁਹਾਨੂੰ ਧਨ ਦੀ ਕੋਈ ਕਮੀ ਨਹੀਂ ਹੁੰਦੇਗਾ, ਰਾਹੂ ਵੀ ਤੁਹਾਨੂੰ ਬਹੁਤ ਪੈਸਾ ਦੇਗਾ, ਯਾਨੀ ਕਿ ਪੈਸਿਆਂ ਦੀ ਸਥਿਤੀ ਤੁਹਾਡੀ ਬਹੁਤ ਅੱਛੀ ਹੋਣ ਵਾਲੀ ਹੈ 15 ਨਵੰਬਰ ਤੋਂ ਬਾਅਦ, ਠੀਕ ਹੈ। ਅੱਛਾ, ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦੇਵਾਂ ਕਿ ਥੋੜਾ ਜਿਹਾ ਤੁਸੀਂ ਪਾਠ ਪੂਜਾ ਜੇ ਕਰਦੇ ਹੋ ਨਾ, ਉਸ ਨੂੰ ਵਧਾ ਦੇਣਾ, ਧਾਰਮਿਕ ਸਥਿਤੀ ਵਾਲੇ, ਧਾਰਮਿਕ ਭਾਵ ਵਾਲੇ ਬਣ ਜਾਣਾ, ਤਾਂ ਰਾਹੂ ਤੁਹਾਨੂੰ ਧਨ ਦੀ ਸਥਿਤੀ ਤੁਹਾਡੀ ਅੱਛੀ ਕਰਨਗੇ, ਉਹ ਤੁਹਾਨੂੰ ਧਨ ਬਹੁਤ ਵਧੀਆ ਦੇਣਗੇ। ਨਾਲ ਦੇ ਨਾਲ ਯਸ਼, ਮਾਨ ਸਨਮਾਨ, ਬੈਂਕ ਬੈਲੈਂਸ ਤੁਹਾਡਾ ਵਧੇਗਾ, ਇਹ ਤਾਂ ਬਿਲਕੁਲ ਤੈਅ ਹੈ। ਬਸ ਤੁਸੀਂ ਆਪਣੀ ਬਾਣੀ ਤੇ ਕੰਟਰੋਲ ਰੱਖਣਾ ਹੈ ਤੇ ਨਾਲ ਦੇ ਨਾਲ ਤੁਸੀਂ ਧਾਰਮਿਕ ਜੋ ਹੈ ਪਾਠ ਪੂਜਾ ਵੱਲ ਜ਼ਿਆਦਾ ਧਿਆਨ ਦੇਣਾ ਹੈ। ਇਸ ਦੇ ਨਾਲ ਨਾਲ ਸੁੱਖ ਸਾਧਨ ਵਿੱਚ ਤੁਹਾਡੇ ਵਿਰਧੀ ਹੋਏਗੀ, ਵਾਧਾ ਹੋਏਗਾ ਤੁਹਾਡੇ ਸੁੱਖਾਂ ਵਿੱਚ, ਠੀਕ ਹੈ। ਨਾਲ ਦੇ ਨਾਲ ਹੋ ਸਕਦਾ ਹੈ ਤੁਸੀਂ ਕਿਸੇ ਪ੍ਰੋਪਰਟੀ ਨੂੰ ਲੈਣ ਵਾਸਤੇ ਡੀਲ ਕਰੋ, ਕੋਈ ਮਕਾਨ ਵਗੈਰਾ ਲੈਣਾ ਚਾਹ ਰਹੇ ਹੋ ਤੁਸੀਂ, ਜਾਂ ਗੱਡੀ ਲੈਣਾ ਚਾਹ ਰਹੇ ਹੋ, ਇਸ ਦਾ ਵੀ ਯੋਗ ਬਣ ਰਿਹਾ ਹੈ।
ਤੇ ਇਸ ਸਭ ਦੇ ਯੋਗ ਬਣ ਰਹੇ ਹਨ ਖਾਸ ਕਰਕੇ ਨਵੰਬਰ ਦੇ ਮਹੀਨੇ ਵਿੱਚ। ਉਸ ਤੋਂ ਬਾਅਦ ਦਸੰਬਰ ਵਿੱਚ ਇਹ 12ਵੇਂ ਭਾਵ ਵਿੱਚ ਚਲੇ ਜਾਣਗੇ ਤੇ 12ਵਾਂ ਭਾਵ ਜਿਹੜਾ ਹੁੰਦਾ ਹੈ ਨਾ ਵਿਦੇਸ਼ ਫੋਰਨ ਦੀ ਸੰਬੰਧਿਤ ਨੂੰ ਰਿਲੇਟ ਕਰਦਾ ਹੈ, ਵਿਦੇਸ਼ ਯਾਤਰਾ ਨੂੰ ਰਿਲੇਟ ਕਰਦਾ ਹੈ। ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤਾਂ ਦਸੰਬਰ ਦੇ ਮਹੀਨੇ ਵਿੱਚ ਇਸ ਦੇ ਕਾਫੀ ਚਾਂਸਿਸ ਤੁਹਾਡੇ ਬਣ ਰਹੇ ਹਨ। ਇਸ ਦੇ ਨਾਲ ਨਾਲ ਟਰੈਵਲਿੰਗ ਯਾਤਰਾ ਧਾਰਮਿਕ ਯਾਤਰਾ ਦੇ ਵੀ ਯੋਗ ਬਣ ਰਹੇ ਹਨ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਗੱਲ ਧਿਆਨ ਰੱਖਣ ਦੀ ਜ਼ਰੂਰਤ ਹੈ, ਠੀਕ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਨਵੰਬਰ ਦੇ ਮਹੀਨੇ ਵਿੱਚ ਕੋਈ ਪ੍ਰੋਪਰਟੀ ਖਰੀਦਣੀ, ਮਕਾਨ ਖਰੀਦਣਾ ਜਾਂ ਗੱਡੀ ਖਰੀਦਣ ਦੇ ਯੋਗ ਬਣ ਰਹੇ ਹਨ, ਉਹ ਅੱਛਾ ਹੈ। ਪਰ ਦਸੰਬਰ ਦੇ ਮਹੀਨੇ ਵਿੱਚ ਤੁਹਾਨੂੰ ਕੋਈ ਪ੍ਰੋਪਰਟੀ ਖਰੀਦਣੀ ਹੈ ਜਾਂ ਤੁਸੀਂ ਕਿਸੇ ਜਗ੍ਹਾ 'ਤੇ ਨਿਵੇਸ਼ ਕਰਨਾ ਹੈ, ਪੈਸਿਆਂ ਦਾ ਇਨਵੈਸਟਮੈਂਟ ਕਰਨਾ ਹੈ, ਤਾਂ ਦਸੰਬਰ ਦਾ ਮਹੀਨਾ ਉਸਦੇ ਲਈ ਠੀਕ ਨਹੀਂ ਹੈ। ਕਿਉਂਕਿ 12ਵਾਂ ਘਰ ਜਿਹੜਾ ਹੈ ਉਹ ਲੀਗਲ ਮੈਟਰਸ ਕੋਰਟ ਕਚਹਿਰੀ ਦਾ ਵੀ ਹੈ। ਇਸ ਕਰਕੇ ਤੁਸੀਂ ਕਿਧਰੇ ਵੀ ਕੋਈ ਪੈਸਾ ਲਗਾਉਣਾ ਹੈ ਜਾਂ ਪ੍ਰੋਪਰਟੀ ਖਰੀਦਣੀ ਹੈ ਦਸੰਬਰ ਦਾ ਮਹੀਨਾ, ਤੁਹਾਨੂੰ ਮੈਂ ਇਸ ਕਰਕੇ ਨਹੀਂ ਕਹਿ ਰਹੀ ਹਾਂ ਤੁਹਾਡੇ ਵਾਸਤੇ ਸਹੀ ਹੈ, ਕਿਉਂਕਿ ਹੋ ਸਕਦਾ ਹੈ ਤੁਹਾਡੇ ਨਾਲ ਕੋਈ ਫਰੋਡ ਹੋ ਜਾਵੇ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ। ਹੁਣ ਜੇ ਮੈਂ ਗੱਲ ਕਰਾਂ ਸਟੂਡੈਂਟਸ ਦੀ, ਜੋ ਕੁੰਭ ਰਾਸ਼ੀ ਵਾਲੇ ਵਿਦਿਆਰਥੀ ਹਨ, ਸਟੂਡੈਂਟਸ ਹਨ, ਤਾਂ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਜੇ ਤੁਸੀਂ ਕਿਸੇ ਇਗਜ਼ਾਮ ਦੀ, ਕੰਪੀਟੀਟਿਵ ਇਗਜ਼ਾਮ ਦੀ ਤਿਆਰੀ ਕਰ ਰਹੇ ਹੋ, ਖਾਸ ਕਰਕੇ ਇਹ ਦੋ ਮਹੀਨਿਆਂ ਦੇ ਵਿੱਚ ਨਵੰਬਰ ਅਤੇ ਦਸੰਬਰ, ਤਾਂ ਤੁਸੀਂ ਜਿਹੜੇ ਵੀ ਇਗਜ਼ਾਮ ਦੀ ਤਿਆਰੀ ਕਰ ਰਹੇ ਹੋ ਉਹ ਜ਼ਰੂਰ ਕਰੈਕ ਹੋ ਜਾਏਗਾ। ਉਹਦੇ ਵਿੱਚੋਂ ਤੁਸੀਂ 100% ਪੋਜ਼ਿਟਿਵ ਰਿਜ਼ਲਟ ਆਏਗਾ, ਤੁਸੀਂ ਨਿਕਲ ਜਾਓਗੇ। ਮਿਹਨਤ ਕਰ ਨਾਲ ਤੁਸੀਂ ਜ਼ਰੂਰ ਕਰਨੀ ਹੈ, ਨਾਲ ਤੁਹਾਡੇ ਗ੍ਰਹਿ ਗੋਚਰ ਯੋਗ ਅੱਛੇ ਬਣ ਰਹੇ ਹਨ, ਤਾਂ ਇਹ ਜਦੋਂ ਤੁਹਾਡਾ ਮਿਹਨਤ ਪਲੱਸ ਗ੍ਰਹਿ ਗੋਚਰ ਦਾ ਯੋਗ ਹੋ ਜਾਏਗਾ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਇਸ ਦੇ ਨਾਲ ਨਾਲ ਇੱਥੇ ਖੁਸ਼ੀ ਵਾਲੀ ਕਿਹੜੀ ਗੱਲ ਹੈ ਕਿ ਜਿਹੜੇ ਲੋਕ ਜੋਬ ਦੀ ਤਲਾਸ਼ ਵਿੱਚ ਹਨ, ਜੋ ਜੋਬ ਸਰਚ ਕਰ ਰਹੇ ਹਨ, ਕਾਫੀ ਸਮੇਂ ਤੋਂ ਘਰ ਬੈਠੇ ਹਨ, ਤਾਂ ਇੱਥੇ ਜੋਬ ਮਿਲਣ ਦੇ ਵੀ ਯੋਗ ਬਣ ਰਹੇ ਹਨ। ਤੁਹਾਨੂੰ ਜੋਬ ਲੈਟਰ ਆ ਸਕਦਾ ਹੈ, ਆਫਰ ਲੈਟਰ ਆ ਸਕਦਾ ਹੈ। ਇਸ ਦੇ ਨਾਲ ਨਾਲ ਜੋ ਲੋਕ ਰਿਲੇਸ਼ਨਸ਼ਿਪ ਵਿੱਚ ਹਨ, ਲਵ ਪਾਰਟਨਰ ਹਨ, ਤਾਂ ਨਵੰਬਰ ਦਸੰਬਰ ਦਾ ਮਹੀਨਾ ਅੱਛਾ ਹੈ। ਕਹਿਣ ਦਾ ਮਤਲਬ ਕਿ ਉਹਨਾਂ ਦਾ ਜੋ ਪ੍ਰੇਮ ਸੰਬੰਧ ਹੈ ਪਰਵਾਨ ਚੜ੍ਹ ਸਕਦਾ ਹੈ, ਮੈਰਿਜ ਵੱਲ ਵੱਧ ਸਕਦਾ ਹੈ। ਤੁਸੀਂ ਆਪਣੇ ਘਰ ਵਾਲਿਆਂ ਨਾਲ, ਫੈਮਿਲੀ ਨਾਲ ਗੱਲ ਕਰੋਗੇ ਤਾਂ ਉਹਨਾਂ ਦੀ ਸਹਿਮਤੀ ਤੁਹਾਨੂੰ ਇਸ ਇਹਨਾਂ ਮਹੀਨਿਆਂ ਵਿੱਚ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜੇ ਆਪਾਂ ਸ਼ੇਅਰ ਮਾਰਕੀਟ ਦੀ ਗੱਲ ਕਰੀਏ ਤਾਂ ਦੇਖੋ ਗ੍ਰਹਿ ਗੋਚਰ ਦੇ ਹਿਸਾਬ ਨਾਲ ਇਹ ਮਹੀਨੇ ਜੋ ਸ਼ੇਅਰ ਮਾਰਕੀਟ ਸੱਟਾ ਲਾਟਰੀ ਵਾਸਤੇ ਬਹੁਤ ਅੱਛੇ ਹਨ, ਪਰ ਫਿਰ ਵੀ ਤੁਹਾਨੂੰ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੁੰਡਲੀ ਵਿੱਚ ਤੁਹਾਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਜੇ ਸ਼ਨੀ ਨੀਚ ਅਵਸਥਾ ਵਿੱਚ ਬੈਠੇ ਹਨ, ਅੱਛੀ ਅਵਸਥਾ ਵਿੱਚ ਨਹੀਂ ਬੈਠੇ ਹਨ, ਤਾਂ ਤੁਹਾਨੂੰ ਥੋੜ੍ਹਾ ਜਿਹਾ ਰਿਸਕ ਲੈਣ ਵਿੱਚ ਸੋਚਣਾ ਸਮਝਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਜੇ ਸੰਤਾਨ ਪਕਸ਼ ਦੀ ਗੱਲ ਕਰਾਂ ਤਾਂ ਸੰਤਾਨ ਪਕਸ਼ ਵੀ ਤੁਹਾਡਾ ਨਵੰਬਰ ਦਸੰਬਰ ਦੇ ਮਹੀਨੇ ਵਿੱਚ ਮਜ਼ਬੂਤ ਹੋਣ ਵਾਲਾ ਹੈ। ਜੇ ਕੋਈ ਸੰਤਾਨ ਪਕਸ਼ ਵੱਲੋਂ ਤੁਹਾਨੂੰ ਕੋਈ ਪਰੇਸ਼ਾਨੀ ਚੱਲ ਰਹੀ ਹੈ ਤਾਂ ਉਹ ਵੀ ਤੁਹਾਡੀ ਇਹਨਾਂ ਮਹੀਨਿਆਂ ਦੇ ਵਿੱਚ ਦੂਰ ਹੋ ਸਕਦੀ ਹੈ। ਹੁਣ ਕੁੰਭ ਰਾਸ਼ੀ ਵਾਲੇ ਧਿਆਨ ਨਾਲ ਮੇਰੀ ਗੱਲ ਸੁਣੋ, ਠੀਕ ਹੈ। ਜੋ ਨਵੰਬਰ ਦੇ ਮਹੀਨੇ ਦਾ ਮਿਡ ਵਿਚਕਾਰ ਦਾ ਸਮਾਂ ਹੈ, ਇੱਥੇ ਤੱਕ ਤੁਹਾਨੂੰ ਜੋ ਮੈਂ ਮੈਰਿਡ ਲੋਕਾਂ ਦੀ ਜੇ ਮੈਂ ਗੱਲ ਕਰਾਂ, ਹਸਬੈਂਡ ਵਾਈਫ ਹੈ, ਤਦ ਤੱਕ ਉਹਨਾਂ ਨੂੰ ਕੀ ਕਰਨਾ ਹੈ, ਜਿਹੜੀ ਤੁਹਾਡਾ ਤਾਲਮੇਲ ਹੈ ਥੋੜ੍ਹਾ ਜਿਹਾ ਬਿਠਾ ਕੇ ਰੱਖਣਾ ਹੈ। ਆਪਣੀ ਵਾਣੀ 'ਤੇ ਤੁਸੀਂ ਕੰਟਰੋਲ ਰੱਖਣਾ ਹੈ, ਕਿਉਂਕਿ ਵਾਦ ਵਿਵਾਦ, ਲੜਾਈ ਝਗੜਾ ਹੋ ਸਕਦਾ ਹੈ। ਨਾਲ ਦੇ ਨਾਲ ਜੇ ਕੋਈ ਬਿਜ਼ਨਸ ਪਾਰਟਨਰ ਵੀ ਹੈ, ਠੀਕ ਹੈ, ਲਾਈਫ ਪਾਰਟਨਰ ਮੈਂ ਕਿਹਾ, ਹਸਬੈਂਡ ਵਾਈਫ, ਥੋੜ੍ਹਾ ਜਿਹਾ ਇਹ ਮਿਡ ਤੱਕ, ਨਵੰਬਰ ਦੇ ਜੋ ਅੱਧਾ ਨਵੰਬਰ ਤੱਕ ਤੁਸੀਂ ਆਪਣਾ ਬਿਜ਼ਨਸ ਪਾਰਟਨਰ ਨਾਲ ਵੀ ਤਾਲਮੇਲ ਬਿਠਾ ਕੇ ਰੱਖੋ, ਲਾਈਫ ਪਾਰਟਨਰ ਨਾਲ ਵੀ ਤਾਲਮੇਲ ਜ਼ਰੂਰ ਬਿਠਾ ਕੇ ਰੱਖੋ। ਉਹੀ ਫਿਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ, ਮਿਡ ਜਿਹੜਾ ਮਹੀਨਾ ਹੈ, ਯਾਨੀ ਕਿ 15-16 ਨਵੰਬਰ ਤੋਂ ਬਾਅਦ ਵਿਵਾਹਿਕ ਜੀਵਨ ਵੀ ਅੱਛਾ, ਹਸਬੈਂਡ ਵਾਈਫ ਦੇ ਰਿਲੇਸ਼ਨ ਵੀ ਅੱਛੇ ਹੋ ਜਾਣਗੇ, ਬਿਜ਼ਨਸ ਪਾਰਟਨਰ ਨਾਲ ਵੀ ਤੁਹਾਡੇ ਸੰਬੰਧ ਬਹੁਤ ਅੱਛੇ ਹੋਣਗੇ, ਰਿਲੇਸ਼ਨ ਅੱਛੇ ਹੋਣਗੇ, ਨਾਲ ਦੇ ਨਾਲ ਤੁਹਾਡੇ ਵਪਾਰ ਵਿੱਚ ਤੇਜ਼ੀ ਆਏਗੀ, ਜੋ ਡੇਲੀ ਵੇਜਿਸ, ਜੋ ਯਾਨੀ ਕਿ ਜਿਨ੍ਹਾਂ ਦੀ ਡੇਲੀ ਇਨਕਮ ਹੈ, ਉਹਦੇ ਵਿੱਚ ਵੀ ਤੇਜ਼ੀ ਆਏਗੀ। ਬਸ ਤੁਸੀਂ 15-16 ਦਿਨ ਮੈਨੇਜ ਕਰ ਲਓ, ਫਿਰ ਉਸ ਤੋਂ ਬਾਅਦ ਦੀ ਸਥਿਤੀ ਤਾਂ ਤੁਹਾਡੀ ਬਹੁਤ ਅੱਛੀ ਹੈ। ਹੁਣ ਜੇ ਮੈਂ ਤੁਹਾਡੀ ਕਿਸਮਤ ਦੇ ਮੀਟਰ ਦੀ ਗੱਲ ਕਰਾਂ, ਠੀਕ ਹੈ, ਤਾਂ ਨਵੰਬਰ ਦੇ ਮਹੀਨੇ ਵਿੱਚ ਤੁਹਾਡਾ ਕਿਸਮਤ ਦਾ ਮੀਟਰ ਬਹੁਤ ਉੱਤੇ ਜਾਣ ਵਾਲਾ ਹੈ। ਕਿਸਮਤ ਦਾ ਤੁਹਾਨੂੰ ਸਾਥ ਮਿਲੇਗਾ, ਪਿਤਾ ਦੇ ਨਾਲ ਤੁਹਾਨੂੰ ਦਾ ਸਪੋਰਟ ਮਿਲੇਗਾ, ਪੂਰੀ ਫੁੱਲ ਫੈਮਿਲੀ ਦਾ ਸਪੋਰਟ ਮਿਲੇਗਾ। ਨਾਲ ਦੇ ਨਾਲ ਦਸੰਬਰ ਦੇ ਮਹੀਨੇ ਵਿੱਚ ਜਿੱਥੇ ਤੁਹਾਡਾ ਬਰਥ ਪਲੇਸ ਹੈ, ਜਨਮ ਅਸਥਾਨ ਤੋਂ ਦੂਰ ਜਾਂ ਕਿਤੇ ਵਿਦੇਸ਼ੀ ਜਗ੍ਹਾ ਤੋਂ ਤੁਹਾਨੂੰ ਲਾਭ ਮਿਲਣ ਦੇ ਯੋਗ ਬਣ ਰਹੇ ਹਨ ਤੇ ਕਿਸਮਤ ਤੁਹਾਡਾ ਸਾਥ ਦੇਗੀ। ਤੇ ਕਿਸਮਤ ਦਾ ਮੀਟਰ ਤੁਹਾਡਾ ਬਹੁਤ ਵਧੀਆ ਹੈ, 80-90% ਕਿਸਮਤ ਨੂੰ ਨੰਬਰ ਅਸੀਂ ਦੇ ਸਕਦੇ ਹਾਂ ਕੁੰਭ ਰਾਸ਼ੀ ਵਾਲਿਆਂ ਨੂੰ।
हुण जैसी कुंभ राशि वालों की करियर की करियर की गल करिए देखो करियर के स्वामी जो होंगे मंगल होंगे तो मंगल नीच राशि भी जा रहे हैं पर फिर भी क्योंकि तुहाडा करियर अच्छा रहेगा तुहानू पद प्रतिष्ठा मिलेगी प्रमोशन मिलेगा ठीक है तुहाडा मान सम्मान वधेगा करियर विच तुसी बहुत अगे जाओगे क्यों क्योंकि शनि की दृष्टि करियर ते पै रही है राहु की दृष्टि करियर ते पै रही है नाल दे नाल गुरु की दृष्टि भी करियर ते पै रही है तो तीन वड्डे ग्रहां दी जो तुहाडी करियर नू प्रभावित करनगे तो तुहाडे करियर विच सक्सैस तुहानू मिलेगी सफलता तुहानू मिलेगी इस तरह के योग बनते नजर आ रहे हैं। तुसी इस तरह कह सकते हो कि तुहानू हर काम विच सफलता मिलेगी इनकम दे तुहाडे जिहड़े नवे नवे अवसर तुहानू मिलणगे। इन शॉर्ट जे मैं कहां तो नवंबर दिसंबर का महीना कुंभ राशि वालियां वास्ते सब कुछ अच्छा है करियर भी अच्छा दिखाई दे रहा है धन की स्थिति भी अच्छी दिखाई दे रही है थोड़िया थोड़िया सावधानियां हैं जिहड़ियां कि मैं तुहानू दसियां हैं उन्होंने तुसी जरूर फॉलो करना है ता ही यह जो भी तुहानू लाभ मिल रहा है किस्मत तुहाडी चमक रही है ता ही होएगा जे तुसी उन्हां गल्लां दा ध्यान रखोगे। हुण जिस तरह कि मैं तुहानू कहा सी कि 2025 विच जदों साडे शनि महाराज दी सरस्वती दी तीसरा चरण शुरू होएगा तो उस वेले तुहाडे नाल की कुछ हो सकता है ते सब तो पहली गल जो तुसी कुंभ राशि वाले सुन के हैरान रह जाओगे ते नाल दे नाल खुश भी जरूर हो जाओगे कि शनि महाराज 29 मार्च 2025 नूं मीन राशि विच ट्रांजिस्ट कर जाणगे यानी कि वह गुरु की राशि है। तुहानूं मैं पिछली वीडियो विच भी दस्या सी कि जदों गुरु की राशि विच शनि देव आ जांदे हन तां किसी नूं भी दंडित नहीं करदे हन ठीक है ऐ तुसी बिल्कुल कुंभ राशि वाले खुश हो जाओ कि हुण ओह तुहानूं जिन्ना दंडित करना सी जिन्ना तंग करना सी जिन्ना परेशान करना सी कर लिया हुण ओह तुहानूं दंडित नहीं करनगे। 2025 यानी कि मार्च 2025 तो बाद शनि महाराज आ जाणगे धन भाव विच तां तुसी समझ लो कि जदों तुहाडी ही राशि दे स्वामी धन भाव विच आ गए हन तां क्वेश्चन ही नहीं है सवाल ही नहीं है कि ओह तुहानू पैसा ना देण ऐ सवाल ही नहीं है कि ओह तुहाडे बैंक बैलेंस ना भरन पैसियां दी स्थिति तुहाडी बहुत ज्यादा कुंभ राशि वालियां दी स्ट्रोंग होण वाली है मजबूत होण वाली है पैसे तो देगा ही देगा नाल दे नाल तुहाडियां सारियां परेशानियां दूर कर देगा। शनि दी सरस्वती दा तीसरा चरण कई कुंभ राशि वालियां नूं करोड़पति लेवल तक भी लेके जा सकता है ते लेके भी जाएगा तुहाडे ओ सारे सपने पूरे कर देगा जो तुसी देखदे होंदे सी। ऐ 2025 दा इंतजार करो इन्ना तुसी सब्र कीता है कुंभ राशि वालिया ने ता थोड़ा जा होर इंतजार करो नवंबर दिसंबर तो ही मैं तुहानू कह रही हां 15 नवंबर तो ही तुहानू शनि दी सरस्वती दा तीसरे चरण दा तुसी फील करन लग जाओगे महसूस करन लग जाओगे उसका तुहानू प्रभाव नजर आना शुरू हो जाएगा। हुण करोड़पति लेवल तक किन्ना लोकां नूं पहुंचाएगा जिन्हां दा अष्टक वर्ग ज्यादा स्ट्रोंग होएगा ओ अष्टक वर्ग की हुंदा है मैं अग्गे जाके तुहानूं लास्ट विच दसन वाली हां ठीक है। हुण तुसी इन्ना जान लो कि कुंभ राशि दे जातक जिन्हां दे उत्ते शनि दी सरस्वती दा तीसरा चरण जदों शुरू होएगा तां ओ जांदिया जांदिया शनि तुहानूं मकान गड्डी वाहन दा सुख दे के जाएगा जिन्हां दे उत्ते कर्जा चढ़िया है उन्हां दा कर्जा उतर जाएगा हर एक लाभ हर एक सफलता तुहानू जरूर जरूर मिलेगी ते इस दा तुसी लाभ उठाना है अपना कर्म करना है क्योंकि देखो जी इस तरह दा योग फिर हुण 30 साल बाद ही बनेगा ते हो सकदा है कई लोग इस उम्र दे इस पड़ाव विच होण ठीक है जो कि ओ लाभ फिर 30 वर्षां दा लाभ ओ ना देख पान इस करके ए जेड़ा 25 साल जेड़ा तीसरा चरण 29 मार्च नूं जेड़ा शुरू हो जाएगा ना 2025 विच उस दा लाभ ज्यादा तो ज्यादा उठाओ जेड़ियां जेड़ियां सावधानियां दसियां हन ओ सावधानियां वरतो ते हुण गल कर लैंदे हां केड़े लोकां नूं ओ शनि दी सरस्वती दा लाभ मिलेगा ठीक है उस दे लई तुसी अष्टक वर्ग चेक करना है। मेरी वीडियो खत्म होंदिया सार ही जिस तरह ही तुसी वीडियो मेरी सुन के रखोगे उस तो बाद ही तुसी अपना कुंडली दा अष्टक वर्ग जरूर चेक कर लेना ठीक है।
करना की है अष्टक वर्ग किस तरह चेक कर रहे, क्योंकि देखो अष्टक वर्ग का जरा फॉर्मूला है ना कदी भी गलत नहीं होंदा, मैं तुम्हें गारंटी दी हाँ। की करना है तुसी सब तो पहले तो जो थोड़ी कुंडली है तो बहुत अच्छी गल है, जो थोड़ी कुंडली नहीं बनी हुई है सिंपल जहा किसी भी मोबाइल के एप विच चले जाओ फ्री कुंडली बना देंगे, उस दे विच तुसी अपना डेट ऑफ बर्थ जन्म स्थान ठीक है समा ए बस तीन चीजा पानिया हन ते तुहानू ओ कुंडली तैयार करके दे देंगे। जदों तुहाडी कुंडली तैयार हो जाएगी तां तुसी अष्टक वर्ग चेक करना है ठीक है, शनि दा अष्टक वर्ग चेक करना है जो कि मीन राशि विच, क्योंकि शनि मीन राशि विच ट्रांजिट कर जाएंगे ठीक है 29 मार्च 2025 नूं, ता उत्थे तुसी देखना है कि शनि दे अष्टक वर्ग नू किन्ने बिंदु मिले हन, उत्थे बिंदु होंदे हन मैं तुहानू दस रही हां, ऐ जो कोई भी नहीं दसदा है मैं तुहानू बार बार दस रही हां कि अपने आप जाके चेक कर सकदे हो, जे ता उत्थे अष्टक वर्ग ते शनि दे अष्टक वर्ग नू 5 बिंदु मिले हन जां 5 तो ज्यादा भी मिले हन ता बिलकुल निश्चिंत हो जाओ, पावे शनि तुहाडी अच्छी पोजीशन विच होवे ना होवे नीच दा होवे जे अष्टक वर्ग विच 5 बिंदु मिले हन ता तुहाडे सारे काम वधिया होणगे, ए 2.5 साला विच शनि दी साठ सती दे तीसरे चरण विच तुहाडे सारे काम सफल होणगे, जो मैं तुहानू कहा कि करोड़पति लेवल तक भी तुसी पहुंच सकदे हो बस अपना कर्म करदे जाओ ठीक है। जे अष्टक वर्ग विच शनि दे अष्टक वर्ग विच 4 बिंदु मिले हन ता तुहाडा नॉर्मल जाएगा ठीक है, 2.5 साल का जरा वक्त है 2.5 साल का जरा समा है वह नॉर्मल जाएगा, नॉर्मल भी इस तरह नहीं कि जो तुम दुख परेशानियां हो स्ट्रगल कर रहे हो उस तो ता अच्छा ही जाएगा। जे अष्टक वर्ग विच 3 या 2 बिंदु मिले हन ता मैं सॉरी टू से कि तुहानू शनि महाराज ओ ही स्ट्रगल तुहानू ओ 2.5 साल विच भी करना पेगा, इस दे लई भी मैं तुहानू पिछली वीडियो विच मेरी जाके देख सकते हो, मैं इस दे लई उपाय भी दस्या है कि अष्टक वर्ग विच जेड़े बिंदु अगर काटने तां शनि दी रेमेडीज करो ता तुहाडा बहुत अच्छा हो जाएगा, जिस दे नाल आने वाला समा जेड़ा है तुहाडा भी अच्छा होएगा ते तुहानू भी लाभ मिलेगा ठीक है जी। ते तुसी हुण ए अष्टक वर्ग मेरी वीडियो देखने तो बाद जरूर अपनी कुंडली विच चेक कर लेना, ते इस समय दा ज्यादा तो ज्यादा सारे कुंभ राशि वाले जातका ने फायदा उठाना है, नवंबर दिसंबर दे महीने दी मैं तुहानू दस दिता है जो पोजीशन है बहुत वधिया है, कुछ सावधानियां है मेरी वीडियो ध्यान नाल सुनो तुहानू सब पता चलेगा, उस तो बाद बाकी सब मैं तुहानू जानकारी दे दिती है, जे मेरी दिती गई जानकारी तुहानू चंगी लगी है तो प्लीज मेरी वीडियो नू लाइक कमेंट ते शेयर जरूर करना, तुहाडे लाइक्स ते कमेंट साडे वास्ते बहुत ज्यादा मायने रखते हैं, तो चलो जी हुण मैनू इजाजत दिओ, मिलदी हां अगली वीडियो विच तुहाडी किसी होर परेशानी दा वधिया जिहा हल लैके।